ਕਿਸੇ ਨਹੀਂ ਹੈ ਤੇ ਮੌਲਵੀਆਂ 'ਚ ਬੈਠਾ ਆ ਮੈਂ। ਜਿਹੜੇ ਆਨੰਦ ਨਬੀ ਮਾਜ਼ ਅੱਲਾ ਮਰ ਗਿਆ, ਨਬੀ ਮਰ ਗਿਆ ਮਾਜ਼ ਅੱਲਾ ਹੈ ਜੀ, ਉਸ ਅੱਗੇ ਪਤਾ ਤੂੰ ਐਵੇਂ ਖਲ ਖਲ ਕੇ ਟਾਂ ਟਾਂ ਕਰਨੇ ਰਹਿੰਦੇ, ਸਲਾਮ ਪੜ੍ਹਨੇ ਰਹਿੰਦੇ ਹੋ, ਨਬੀ ਗਿਆ ਮਿੱਟੀ ਨਾਲ ਮਿੱਟੀ ਹੋ ਗਿਆ। ਉਹ ਮਿੱਟੀ ਪਿਓ, ਉਹ ਮਿੱਟੀ ਤੁਸਾਂ ਤੇ ਪੈਵੇ। ਸੋਚੋ ਮੈਂ ਕੁਰਾਨ ਪੇਸ਼ ਕਰ ਰਿਹਾ, ਕੋਈ ਬੰਦਾ ਦਲੀਲ ਨਹੀਂ ਪੇਸ਼ ਕਰੇਗਾ। ਮੈਂ ਅੱਗੇ ਇੱਕ ਜਗ੍ਹਾ ਖਿਤਾਬ ਤੇ ਬਿਆਨ ਕੀਤੀ, ਇਹ ਦਲੀਲ ਮੇਰੀ ਨਕਲ ਕਰੇਗਾ ਜਿਹੜਾ ਵੀ ਕਰੇਗਾ। ਮੈਂ ਦਲੀਲ ਪੇਸ਼ ਕੀਤੀ ਹੈ, ਜਿਹੜੇ ਆਨੰਦ ਮਰ ਗਿਆ ਅਦੀਸਾਂ ਢੂੰਡਣੇ ਨੇ, ਸੂਫੀਆਂ ਨੇ ਕਲਾਮ ਢੂੰਡਣੇ ਨੇ, ਇਹ ਗੱਲ ਵੀ ਆਨੀ ਇਕਤਜ਼ਾਉਂ ਨਸੇ ਦਲਾਲਤ ਉਨੇ ਸੇ ਸਰਾਤ ਉਨਾ ਸੇ। ਮੈਂ ਸਰਾਤ ਉਨਾ ਸੇ ਚ ਬੋਲਣਾ ਓਏ ਗੱਲ ਸੁਣੋ, ਬੇਕਾਰੀ ਕਲਾਂ ਦੇ ਮੁਸਲਮਾਨੋ, ਇਸ ਕੈਮਰੇ ਕੇ ਹਵਾਲੇ ਸੇ ਮੇਰਾ ਖਿਤਾਬ ਜੋ ਵੀ ਸ਼ਹੂਰ ਸੁਨੇਗਾ, ਗੋਲਡੇ ਸ਼ਿਫ ਕਾ ਮੁਰੀਦ ਸੁਨੇਗਾ, ਪੀਰ ਮੇਰੇ ਲਈ ਕਾ ਮਾਨਨੇ ਵਾਲਾ ਸੁਨੇਗਾ, ਗੋਸੇ ਜਲੀ ਕਾ ਮਾਨਨੇ ਵਾਲਾ ਸੁਨੇਗਾ, ਹਿੰਦੁਲ ਵਲੀ ਕਾ ਮਾਨਨੇ ਵਾਲਾ ਸੁਨੇਗਾ, ਮੌਲਾ ਅਲੀ ਕਾ ਮਾਨਨੇ ਵਾਲਾ ਸੁਨੇਗਾ। ਕੋਈ ਖਤੀਬ ਨਾ, ਬੜੇ ਬੜੇ ਖਤੀਬ ਸੋਹਣੇ ਬੋਲਣੇ ਵਾਲੇ, ਪਰ ਮੈਨੇ ਅੱਜ ਦੀਆਂ ਗੱਲਾਂ ਵੀ ਸੁਣਿਓ, ਥੂੜੀਆਂ ਤੇ ਬਹਿ ਕੇ ਪੜਿਆ ਨੇ ਮੈਂ, ਨਾ ਕਿਸੇ ਕਾਲਜਾਂ ਚ ਗਿਆ ਨੇ ਤੇ ਨਾ ਸਕੂਲਾਂ ਚ ਗਿਆ ਨੇ, ਕਹਿੰਦਾ ਉਹ ਮੈਨੇ ਸਾਹਮਣੇ ਕਾਲਜਾਂ ਲਿਆ ਪੁੱਤਰਾਂ ਨੂੰ ਪ੍ਰੋਫੈਸਰਾਂ ਵੀ ਕਹਿੰਦਾ ਮੈਂ, ਮਰਸੇ ਤੇ ਉਹ ਵੀ ਮਰਸਣ, ਅੱਲਾ ਜੀ ਆਖ ਛੋੜਿਆ, ਅੱਲਾ ਸਾਹਿਬ ਤੂੰ ਆਖ ਛੋੜਿਆ ਤੇ ਅੱਲਾ ਹੇ ਵੀ ਤਾਂ ਆਖਿਆ ਨਾ, ਇਹ ਫਿਰ ਕਿਹੜੀ ਗੱਲ ਆਈ, ਅੱਲਾ ਇੱਥੇ ਹੋਰ ਆਉਣਾ ਤੇ ਉੱਥੇ ਹੋਰ ਆਉਣਾ। ਥਾ ਕੁਛ ਅਭੀ ਬਿਆਨ, ਅਭੀ ਕੁਛ ਬਿਆਨ ਹੈ, ਗੋਇਆ ਤੇਰੀ ਜ਼ਬਾਨ ਕੇ ਨੀਚੇ ਜ਼ਬਾਨ ਹੈ। ਅੱਲਾ ਜੀ ਇਹ ਕਿਹਾ ਪੇ ਕਰਨੇ ਹੋ, ਇੱਥੇ ਮੁਰਦਾ ਪਿਆਨੇ ਹੋ ਤੇ ਇੱਥੇ ਹੋਰ ਪਿਆਨੇ ਹੋ। ਅੱਲਾ ਕਹਿ ਤੁਸਾਂ ਨਾ ਕਸੂਰ ਆਪਣੇ ਅਕਲਾਂ ਨੇ, ਉਹ ਬਚ ਸ਼ਕਲਿਓ ਤੁਸਾਂ ਨੀ ਅਕਲ ਕੋਈ ਨੀ, ਨਾ ਸ਼ਕਲ ਨੇ ਨਾ ਅਕਲ ਨੇ, ਨਾ ਅਸਲ ਨੇ ਤੇ ਨਾ ਨਕਲ ਨੇ। ਜਜ਼ੀਆ ਦਾਇਮਾ ਮੁਤਲਕਾ ਨਹੀਂ, ਜਜ਼ੀਆ ਦਾਇਮਾ ਮੁਤਲਕਾ ਨਹੀਂ ਕਿ ਹਮੇਸ਼ਾ ਹੀ ਤੂੰ ਮਈਅਤ ਰਹਿਸੇ। ਉਨ ਲਮਹਾਤ ਮੇਂ ਏਕ ਲਮਹੇ ਮੇਂ ਤੁਝ ਪਰ ਯੇ ਹਾਲ ਗੁਜ਼ਰੇਗਾ। ਮਨਾਤਕਾ ਕੇ ਨਜ਼ਦੀਕ ਯੇ ਕਜ਼ੀਆ ਦਾਇਮਾ ਮੁਤਲਕਾ ਨਹੀਂ ਹੈ, ਯੇ ਹਮੇਸ਼ਾ ਹੀ ਮੋਇਆ ਰਹਿ ਸੇ। ਉੱਥੇ ਹਮੇਸ਼ਾ ਤੇ ਸੂਰਜ ਵੀ ਨਹੀਂ ਮਰਨਾ, ਪੰਜ ਛੇ ਘੰਟੇ ਬਾਅਦ ਡੁੱਬ ਕੇ ਫਿਰ ਸਿਰ ਕੱਢ ਆਉਣਾ, ਇਹ ਰਸੂਲੁੱਲਾ ਕੋਲ ਵੱਡਾ। ਰਾਤੀ ਇਹ ਡੁੱਬਣਾ ਜਿਸ ਤਰ੍ਹਾਂ ਹੁਣ ਤਾਂ ਇਹ ਗਿਆ ਖਤਮ ਹੋਣ, ਆਉਣਾ ਹੀ ਨਹੀਂ, ਤੁਸੀਂ ਫਿਰ ਸਿਰ ਕੱਢਿਆ ਹੋਣਾ। ਉਹ ਤਾਂ ਹੈਨਾ ਵੀ ਨਹੀਂ ਮਰਨਾ। ਓਏ ਸੁਣੋ ਮੇਰਾ ਜੁਮਲਾ, ਕਹਿੰਗੇ ਉਹ ਸਾਰੇ ਚੰਦ ਤੇ ਸੂਰਜ ਵੀ ਨਹੀਂ ਮਾਰਨਾ, ਜਾਨ ਦੇ ਦਿੱਤੀ ਰੋਸ਼ਨੀ ਜੇ ਪਾਈ, ਤੇ ਜਿਹੜੇ ਚੰਦ ਤੇ ਸੂਰਜ
نے ظہور نہ سبب ہے سن کے آخ اللہ ماں کا نہ لکم انتو زو رسول اللہ ہے ولا انتن کے ہوں ازواجہم من بعدہ ابدا. اوے مسلمانوں تمہیں یہ زیب نہیں دیتا کہ رسول اللہ کو ایذا دو تکلیف پہنچاؤ ٹارچر کرو ذہنی طور پر تمہیں زیب نہیں دیتا اور نہ تمہیں یہ زیب دیتا ہے کہ رسول اللہ کی وفات کے بعد جب تک اس کی بیویاں زندہ ہیں بقید حیات ہیں ان میں سے کسی کے ساتھ نکاح کرو یہ بھی تمہیں زیب نہیں دیتا. حضرات میں سوال کرنا ایتھے اگر کوئی دیوبندی بیٹھا ہے عالم چوٹی نہ بیٹھا ہے علم والا ہے معقول آ کے سوال کر سکنا ہے میں حاضر ہوں. یہ تو میدان تک ہے وہ میرا میرا دادا میدان دا سی تے پوترا میدان دا نہیں. میں اسی دادے دا پوترا ہوں صرف پراپتی دا وارث نہیں ہاں میں دو لفظوں دا بھی وارث ہاں. بھلیکھا نہ کھایو تمہاں پیر صرف سمجھ رہو جی گدیاں تے بہ کے خالی ملاقات کرتے نہیں ہے پیڑ تہاڈے سامنے وے پیڑ پایا کہ نہیں سمجھ آئی کہ میں آکھیا میں کیا آخ تے تساں اے بھی زیب نہیں دینا کہ نبی نی وفات تو بعد اس نے بیوی وچوں جڑی زندہ ہوئے جب تک وہ زندہ رہے اس نال تسی نکاح کرو اے تساں زیب نہیں دینا. ہن دو جملے ماں کا نہ لکھو من تو زو رسول اللہ ہے عذیت دیو ٹھیک ہے جی اے تو ظاہری زندگی دا لئی اس یہ سمجھا جاتا کہ یہ حکم دیا گیا کہ جب ظاہری حیات میں رسول اللہ سانس لے رہے تھے اس کا تعلق اس جملے کے ساتھ ہے ماں کان لکم من تو زو رسول اللہ ہے لیکن اللہ نے یہ جو بات کہہ دی بلا انتن کے ہوں ازواج ہوں من بعد ہی ابدا جب تک اس کی بیویاں زندہ رہیں رسول اللہ کے وفات کے بعد بھی تم ان کے ساتھ نکاح نہ کرنا. اوے جے نبی مر گیا ہویا تے ایذا تے تکلیف جینیا پہنچنی یا مویا پہنچنی انصاف کرو اے دلیل میری ہے میں قرآن مطالعہ کرتا کوئی بندہ دلیل نہ لکھی میں پیش کی تھی تے نکاح نہ کرو جے نبی مر گئے تے اس تکلیف مویا تکلیف ہونی تکلیف جینے ہونی مطلب قرآن پیانا ہے نبی ہون بھی جینا قبر تے ہون جڑے اسی اٹھ کے کدے درود شریف یا میلاد شریف جو اٹھ کے پڑھ چھوڑنے تے جڑا جینا ہونا ہے وہ تکنا بھی ہونا ہے اچھا تے ایک اور گل میں کراں اے کوئی نہیں آہنا مرنے نے تو ساری گل کرنے نے مر جوگے مرنے جوگے لیکن اے کوئی نہیں آہنا کہ آپ تو دنیا تو گئے 1400 سال ہو گئے لیکن قبراں وچ مرنے تو بندے ہون پے نہ تو قیامت تک مرنے بیسن تے ہون کون آنا ہے قبراں چ نبی تے ٹر گیا ہوں کون آنا ہے جی مر گیا تے کون آنا ہے ہوں جی تسی آکھے ہو سنو ہر پاسو ٹٹا بند کر سا پتر مہنا کتنے
ਦਿੱਤਾ। ਗੱਲ ਸੁਣ, ਉਹ ਤੂੰ ਆਖੇ ਨਹੀਂ ਜੀ ਉਹਨਾਂ ਦੀ ਫੋਟੋ ਆਨੀ ਹੈ, ਜੇ ਤੂੰ ਬਹਿ ਜਾ ਬੜੇ ਮਜ਼ੇ ਦੀ ਗੱਲ ਹੈ, ਜੇ ਤੂੰ ਆਖੇ ਜੇ ਫੋਟੋ ਆਨੀ ਹੈ, ਆਪ ਤਾਂ ਗਿਆ ਮਰ ਗਿਆ ਤੇ ਫਿਰ ਫੋਟੋ ਜਾਇਜ਼ ਹੋਈ ਨਾ, ਤੇ ਫਿਰ ਫੋਟੋ ਜਾਇਜ਼ ਹੋਈ, ਫਿਰ ਤੂੰ ਤਾਂ ਕਿਉਂ ਦਰਦ ਪੈਣਾ ਅੱਗੇ ਫੋਟੋ ਆਰਾਮ ਹੁਣ ਇੱਕ ਪਾਸੇ ਆ ਜਾ ਇਸ ਪਾਸੇ ਹੋ, ਇੱਕ ਤਰਫ ਦਿਲ ਹੋ ਜਾਏ ਉਨਕਾ ਹੋ ਜਾਂ ਮੇਰਾ ਹੋ। ਨਜ਼ਦੀਕ ਆਰਾਮ ਹੈ, ਅੱਲਾ ਜਿਹੜਾ ਅਕਸ ਭੇਜਣਾ ਹੈ, ਵੱਲਜ਼ੀ ਯੁਸਵਿਰਕੁਮ ਫਿਲ ਅਰਹਾਮ ਕੈਫਾ ਯਸ਼ਾ, ਸਮਝ ਆਈ ਕਿਵੇਂ ਆਖਿਆ ਕਿ ਤਸਵੀਰ ਆਈ ਹੈ ਜੀ ਉੱਥੇ, ਤੇ ਤਸਵੀਰ ਆਈ ਹੈ ਤੇ ਤੁਸਾਂ ਵੀ ਤਸਵੀਰ ਬਣਾ ਕੇ ਭੇਜਿਆ। ਕੁਰਾਨ ਆਨਾ ਜੋ ਸਭ ਰੁਕਮ ਫਿਲ ਅਰਹਾਮ ਹੈ, ਮਾਓ ਨੇ ਪੇਟਾਂ ਚ ਮੈਂ ਤਸਵੀਰਾਂ ਬਣਾਉਣਾ ਬੰਦਿਆਂ ਨੂੰ ਕੈਮਰੇ ਤੋਂ ਬਗੈਰ, ਕੈਮਰੇ ਤੋਂ ਬਗੈਰ, ਕੈਮਰੇ ਜ਼ਰਾ ਗੱਲ ਆ ਨੀ ਪਈਆ, ਕੈਮਰੇ ਵੀ ਕੈਮਰੇ ਹਾਂ, ਤਸਵੀਰ ਮੈਂ ਬਣਾਉਣਾ ਮਾਂ ਦੇ ਰਾਮਾਂ ਵਿੱਚ, ਮਤਲਬ ਇਹ ਹਰਾਮ ਹੈ ਤੇ ਤੂੰ ਫਿਰ ਆਪਣਾ ਵਜੂਦ ਤੱਕ ਇਹ ਕਿਹੜੇ ਖਾਤੇ ਨੇ, ਆਪ ਥੱਕ ਗਿਆ ਤੂੰ, ਜੇ ਤਸਵੀਰ ਹਰਾਮ ਹੈ ਤੇ ਜੋ ਸਭ ਰੁਕਮ ਫਿਰ ਹਰਾਮ ਹੈ, ਅੱਲਾ ਮਤਲਬ ਨਾਜਾਇਜ਼ ਕੰਮ ਕਰਨਾ ਰਿਹਾ ਢਿੱਡਾਂ ਚ, ਤਸਵੀਰਾਂ ਚ ਬਣਾਉਣਾ ਰਿਹਾ, ਤੇ ਉਧਰੋਂ ਆਨੇ ਸੁਨਤ ਅੱਲਾ ਹੈ, ਅੱਲਾ ਦੀ ਸੁਨਤ ਚੱਲੋ, ਸੁਨਤ ਰਸੂਲ ਉੱਤੇ ਕਿ ਸੁਨਤ ਅੱਲਾ ਉੱਤੇ ਵੇ, ਸੁਨਤ ਅੱਲਾ ਉੱਤੇ, ਸੁਨਤ ਸਭ ਰੁਕਮ ਫਿਲ ਅਰਹਾਮ ਕੈਫਾ ਯਸ਼ਾ, ਜੇ ਕਦੇ ਇਹ ਹਰਾਮ ਹੈ ਤੇ ਤੂੰ ਫਿਰ ਕੇ ਸ਼ੈ ਮੈਂ ਦੱਸ, ਮੈਂ ਨਸਬ ਆਪਣਾ ਦੱਸ, ਐਡੀਆਂ ਬਰੇਕਾਂ ਨਾਲ ਆਇਆ ਕਰ ਸ਼ਰੀਅਤ ਚ, ਫੋਟੋ ਹਰਾਮ ਹੈ, ਬਿਦਤ ਹੈ, ਨੋਟ ਪਾਏ ਖੱਬੇ ਜੇਬੇ ਕੋਲੀ ਸਾਹਿਬ ਖੱਬੇ ਹੱਥੇ ਹੈ ਜੀ, ਦਿਲੇ ਨਾਲ ਉੱਤੇ ਬਾਬਾ ਕਾਦੀ ਆਜ਼ਮ, ਉੱਥੇ ਸੁਨਤ ਨਾਲ ਵੀ ਖਿਆਲ ਨਹੀਂ, ਬਾਬੇ ਰਾਣੀ ਦਾੜੀ ਮੁੰਨੀ ਹੈ, ਅਖੇ ਦਾੜੀ ਮੁੰਨਿਆਂ ਨਾਲ ਨਫ਼ਰਤ ਹੈ, ਤੇ ਇਹ ਕਿਹ ਲੱਗਣਾ ਹੀ